सत श्री अकाल, तुसीं PNCN देख रहे हो खबरां दे अज दे बुलेटिन दे विच तुहाडा स्वागत है। इस समय तुहानूं असीं कैनेडा भर तों कई खबरां दस्सांगे। सब तों पहलां शुरुआत करांगे जो सरी दे विच एक बार फिर गहिणियां दे स्टोर उत्ते गोलियां चलाईआं गईआं ने, जिस दी इक वीडियो भी काफ़ी वायरल हो रही है। सरी दे न्यूटन खेतर विच एक बार फिर एक व्यापार उत्ते गोलियां चलाईआं गईआं ने, जिस दी कि वीडियो भी इस समय काफ़ी वायरल हो रही है। 18 मार्च 2024 नूं सवेरे 2:52 का समां सी जदों सरी RCMP दे अधिकारियों नूं शीशे तोड़न दे बारे एक अलार्म मिलिया कि एक बिजनेस है उत्थे शीशे टुटे ने 80 Avenue ते 128 Street उत्ते। जदों पुलिस वाले मौके दे उत्ते पहुंचे तां उत्थे सबूत मिले कि गोलियां चलाईआं गईआं सन। जो व्यापार है वह गहिणियां दा स्टोर सी जिथे कि गोलियां चलाईआं गईआं। जिवें कि यह सवेरे 2:52 का समां सी तां उस समय उस व्यापार विच कोई कामा तां मौजूद नहीं सी, जिस करके बचा रहा कि किसी का कोई नुकसान नहीं होया, पर आले दुआले भी व्यापारियों विच सहम दा माहौल जरूर है। जिस बारे पुलिस अधिकारियों का मनना है कि निशाना धार के ही इस घटना को अंजाम दिता गया है। सरी RCMP जनरल इन्वेस्टिगेशन यूनिट वालों मामले की जांच की जा रही है, जिन्हें कहा है कि इस मामले बारे किसी होर कोई जानकारी हो सरी RCMP 604-9990-502 से फोन करके संपर्क किया जा सकता है। इस तरह ही रुख करांगे अगली खबर दे वाल। ब्रिटिश कोलंबिया सरकार ने अज ऐलान किया कि किराएदारां वास्ते उन्हां वल्लों जो सहयोग दिता जा रहा है, करीब 2000 नवे अफोर्डेबल घर बनाए जा रहे ने, जो यूनिट्स किराएदारां वास्ते बनाए जा रहे ने मैट्रो वैनकूवर विच, जो कि सूबा सरकार ते नाल ही लोकल नॉन प्रॉफिट हाउसिंग प्रोवाइडर ने जो वह मिल के इस उत्ते काम कर रहे ने। जिस बारे ब्रिटिश कोलंबिया के प्रीमियर ने कहा कि हर एक का हक बनता है कि उन्होंने रहन वास्ते एक वधिया थां मिले जिसन कि वह अफोर्ड भी कर सकन, यानी कि उसका खर्चा चुक सकन, जिस करके वह अजिहे कदम चुक रहे ने। लगातार उन्होंने वालों अफोर्डेबल हाउसिंग लैके वक् वक् ऐलान किए जा रहे ने, जिन्हें कहा कि कम्यूनिटी हाउसिंग फंड के राही यह मदद दी जा रही है। तो सूबे विच जिन्हां थावां उत्ते सब तो ज़्यादा लोड़ है ते जिन्हां थावां उत्ते तेज़ी नाल आबादी विच वाधा हो रहा है, अजिहियां थावां ते अफोर्डेबल हाउसिंग ते ज़्यादा काम किया जा रहा है। ब्रिटिश कोलंबिया सरकार ने जानकारी दित्ती कि 17 नवे प्रोजेक्ट मैट्रो वैनकूवर विच लियांदे जा रहे ने। बिल्डिंग BC कम्यूनिटी हाउसिंग फंड के अधीन यह काम किया जा रहा है, जिस विच 1954 अफोर्डेबल रेंटल होम बनाए जाने ने कल्ले रहण वालियां वास्ते, परिवारां वास्ते, बजुर्गां दे लई ते नाल ही जो अपाहज ने उन्हां वास्ते भी यह मदद होवेगी, जिन्हां समेत मूल निवासियों के लिए भी यह मदद दी जा रही है। सरी विच जिस थां ते भविख विच अफोर्डेबल हाउसिंग यूनिट बनाए जाने ने 7567-140 Street उत्ते, उत्थे ही BC सरकार के अधिकारियों वल्लों यह ऐलान किया गया, जिन्हां कहा कि 20,000 के करीब अफोर्डेबल रेंटल होम बनाने वास्ते टीचा मिथ्या गया है साल 2031-32 तक, ताकि लोगों की मदद की जा सके, जिस वास्ते $3.3 अरब तक का निवेश किया जाना है CHF राही। मेलबॉक्स विचों चिट्ठियां चोरी करन दे मामले कैनेडा विच कई थावां दे उत्ते पहला नालों वधे ने, जिस बारे कुकिटला RCMP ने लोगों नूं याद दिवाया ते चेतावनी दित्ती है कि समां रहिंदिआं अपने मेलबॉक्स जरूर देख ले जाण, ते समां रहिंदिआं हर कोई चिट्ठियां ते होर जो पार्सल भी आउंदे ने मेलबॉक्स विच उन्हां नूं जरूर कढ लैण। साल 2023 विच कुकिटला RCMP नूं चिट्ठियां चोरी होण दे 161 मामलिआं दी शिकायत मिली। साल 2022 विच इह मामले 239 सन, पर इस साल यानी कि साल 2024 विच कुकिटला RCMP नूं चिट्ठियां चोरी होण दे मामलिआं दीआं हुण तक 21 शिकायतां मिल भी चुकियां ने, जिस बारे पुलिस दा कहना है कि कम्यूनिटी मेलबॉक्स ते अपार्टमेंट बॉक्सिस दे विचों चिट्ठियां चोरी होण दे मामले हुण तक ज़्यादा सामने आए ने। इत्थे जिक्रयोग है कि जो चिट्ठियां आउंदियां ने उन्हां विच कईआं दीआं ID प्रूफ ते नाल ही चैक भी कई हुंदे ने, जो चोरां वल्लों उसका फायदा लिया जाता है, निजी जानकारी भी चोरी कर ली जाती है, जिस करके लोगों नूं चकन्ने रहन वास्ते कहा जा रहा है। तो समां रहिंदे अपने मेलबॉक्स जरूर देख ले जाण, कोशिश की जाए कि हर रोज़ तुसी अपना मेलबॉक्स देख लवो, ते जेकर तुसी किते बाहर गए होवो तो तुसी अपने गुआंढियां नूं जां अपने किसी दोस्त मित्र नूं मेलबॉक्स चैक करन दे लई कह सकदे हो, जां फिर तुसी कैनेडा पोस्ट नाल संपर्क कर सकते हो कि कुछ समय वास्ते तुहाडियां चिट्ठियां भेजणियां उह बंद कर देण। वह अपने कोल ही अपने दफ्तर विच उन्हां चिट्ठियां नूं रखना शुरू कर देंदे ने कि जिन्ने समय वास्ते भी तुसी मेल होल्ड करवाउणी होवे करवा सकते हो। अगली खबर दे वल रुख करांगे। ब्रिटिश कोलंबिया सरकार ने ऐलान किया है कि जो इंटरनेशनल कामे आउंदे ने सूबे विच उन्हां दा कोई गलत फायदा ना चुक सके कि उन्हां नूं काम देण दे नां दे उत्ते जां फिर उन्हां नूं कैनेडा बुलाउण दे नां उत्ते उन्हां तों
ਲਾਹਾ ਲੈਣ ਦੀਆਂ ਸ਼ਿਕਾਇਤਾਂ ਵੀ ਜੋ ਸਾਹਮਣੇ ਆਉਂਦੀਆਂ ਨੇ ਅਜਿਹੀਆਂ ਨਾ ਆ ਸਕਣ, ਜਿਸ ਵਾਸਤੇ ਸੂਬੇ ਵੱਲੋਂ BC ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਪੜ੍ਹਾਈ, ਤਜ਼ਰਬਾ ਅਤੇ ਨਾਲ ਹੀ ਲੈਂਗੁਏਜ ਸਕਿੱਲਸ ਦੇ ਆਧਾਰ 'ਤੇ ਲੋਕਾਂ ਦੀ ਚੋਣ ਹੋਵੇਗੀ ਜੋ ਬ੍ਰਿਟਿਸ਼ ਕੋਲੰਬੀਆ ਵਿੱਚ ਅੱਗੇ ਕੰਮ ਕਰ ਸਕਦੇ ਨੇ, ਵੱਖੋ ਵੱਖ ਸਕਿੱਲਸ ਦੇ ਆਧਾਰ ਉੱਤੇ ਅੱਗੇ ਕਾਮਯਾਬ ਹੋ ਸਕਦੇ ਨੇ, ਜਿਸ ਨਾਲ ਜੁੜੀਆਂ ਅਪਡੇਟਸ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਛੇਤੀ ਹੀ, ਜਿਸ ਦੇ ਨਾਲ PNP ਦੇ ਵਿੱਚ ਆਉਂਦੇ ਸਮੇਂ ਵਿੱਚ ਯਾਨੀ ਕਿ ਕੁਝ ਤਬਦੀਲੀਆਂ ਆਉਣ ਜਾ ਰਹੀਆਂ ਨੇ, ਅਤੇ ਜੋ BC PNP ਦੇ ਰਾਹੀਂ ਨੋਮਨੀ ਪ੍ਰੋਗਰਾਮ ਅਤੇ ਅੱਗੇ ਕੈਨੇਡਾ ਵਿੱਚ ਪੱਕੇ ਹੋਣ ਵਾਸਤੇ ਅਪਲਾਈ ਕਰਦੇ ਨੇ, ਉਹਨਾਂ ਵਾਸਤੇ ਹਦਾਇਤਾਂ ਵਿੱਚ ਇਹ ਤਬਦੀਲੀਆਂ ਲਾਗੂ ਹੋ ਜਾਣਗੀਆਂ। BC PNP ਦੇ ਤਹਿਤ ਕਈ ਪਾਥਵੇ ਇਸ ਸਮੇਂ ਮੌਜੂਦ ਨੇ ਨਵੇਂ ਆਉਣ ਵਾਲਿਆਂ ਵਾਸਤੇ, ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ ਕੇ ਰਹਿਣਾ ਅਤੇ ਆਪਣੀ ਜ਼ਿੰਦਗੀ ਨੂੰ ਅੱਗੇ ਵਧੀਆ ਹੋਰ ਬਤੀਤ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਨਵੀਂ ਅਪਡੇਟ ਸਾਂਝੀ ਕੀਤੀ ਜਾ ਰਹੀ ਹੈ। ਇਸ ਮੌਕੇ ਅਧਿਕਾਰੀਆਂ ਦਾ ਕਹਿਣਾ ਕਿ ਖਾਸ ਤੌਰ ਉੱਤੇ ਪਹਿਲ ਦੇ ਆਧਾਰ 'ਤੇ ਹੈਲਥ ਕੇਅਰ, ਕੰਸਟਰਕਸ਼ਨ, ਅਰਲੀ ਚਾਈਲਡਹੁੱਡ ਐਜੂਕੇਸ਼ਨ ਅਤੇ ਜਿਨ੍ਹਾਂ ਕੰਮਾਂ ਵਿੱਚ ਇਸ ਸਮੇਂ ਕਾਮਿਆਂ ਦੀ ਸਭ ਤੋਂ ਵੱਧ ਲੋੜ ਹੈ, ਉਹਨਾਂ ਦੇ ਲਈ ਕੰਮ ਕੀਤਾ ਜਾ ਰਿਹਾ ਹੈ। ਅਗਲੀ ਖਬਰ ਹੈ ਓਨਟੇਰੀਓ ਤੋਂ। ਪੀਲ ਪੁਲਿਸ ਨੇ ਇੱਕ 23 ਸਾਲ ਦੇ ਨੌਜਵਾਨ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਤਸਵੀਰ ਵੀ ਸਾਂਝੀ ਕੀਤੀ ਗਈ ਹੈ, ਜਿਸ ਉੱਤੇ ਮਨੁੱਖੀ ਤਸਕਰੀ ਦੇ ਇਲਜ਼ਾਮ ਨੇ, ਜਿਸਨੇ ਕਿ 18 ਸਾਲ ਤੋਂ ਘੱਟ ਉਮਰ ਦੀ ਲੜਕੀ ਦੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ। ਡੈਕੁਐਨ ਗ੍ਰੈਂਟ ਨਾਮਕ ਇਹ ਨੌਜਵਾਨ ਐਜੈਕਸ ਦਾ ਰਹਿਣ ਵਾਲਾ ਹੈ। March 13, 2024 ਨੂੰ ਇਸਦੀ ਗ੍ਰਿਫਤਾਰੀ ਕੀਤੀ ਗਈ, ਜਿਸ ਉੱਤੇ ਕੇਸ ਵੀ ਦਰਜ ਕੀਤੇ ਗਏ ਨੇ, ਜਿਸ ਨੂੰ ਕਿ ਓਨਟੇਰੀਓ ਕੋਰਟ ਆਫ ਜਸਟਿਸ ਬ੍ਰੈਂਪਟਨ ਵਿੱਚ ਪੇਸ਼ ਵੀ ਕੀਤਾ ਗਿਆ। ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇਕਰ ਕੋਈ ਇਸ ਨੂੰ ਜਾਣਦਾ ਹੋਵੇ ਅਤੇ ਕੋਈ ਹੋਰ ਪੀੜਤ ਹੋਵੇ ਤਾਂ ਉਹ ਸਾਹਮਣੇ ਆ ਸਕਦੇ ਨੇ ਅਤੇ ਪੀਲ ਪੁਲਿਸ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਕੈਨੇਡਾ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੇ ਸਪਾਊਸਲ ਓਪਨ ਵਰਕ ਪਰਮਿਟ ਦੇ ਬਾਰੇ ਜੋ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੇ ਫੈਸਲਾ ਲਿਆ ਅਤੇ ਉਸ ਦੇ ਬਾਰੇ ਜੋ ਐਲਾਨ ਕੀਤਾ ਸੀ, ਉਸ ਸੰਬੰਧੀ ਅੱਜ ਇੱਕ ਵਿਸਥਾਰ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਪਾਊਸਲ ਓਪਨ ਵਰਕ ਪਰਮਿਟ ਕਿਹਨਾਂ ਨੂੰ ਮਿਲਣੇ ਨੇ ਅਤੇ ਕਿਹਨਾਂ ਨੂੰ ਨਹੀਂ, ਇਸ ਬਾਰੇ ਹੋਰ ਜ਼ਿਆਦਾ ਵਿਸਥਾਰ ਵਿੱਚ ਅਤੇ ਸਪੱਸ਼ਟ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ। ਆਖਿਰਕਾਰ ਜਿਵੇਂ ਕਿ 22 ਜਨਵਰੀ 2024 ਤੋਂ ਬਾਅਦ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਹਦਾਇਤਾਂ ਲਾ ਦਿੱਤੀਆਂ ਗਈਆਂ, ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਦੇ ਉੱਤੇ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ ਦੇ ਵਿੱਚ ਹੀ ਕਈ ਤਬਦੀਲੀਆਂ ਕਰ ਦਿੱਤੀਆਂ ਗਈਆਂ, ਅਤੇ ਇਸ ਦੇ ਨਾਲ ਹੀ ਜੋ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਪਤੀ ਜਾਂ ਪਤਨੀ ਜਾਂ ਉਹਨਾਂ ਦੇ ਪਾਰਟਨਰ ਨੇ, ਉਹਨਾਂ ਨੂੰ ਕੈਨੇਡਾ ਵਿੱਚ ਓਪਨ ਵਰਕ ਪਰਮਿਟ ਜੋ ਮਿਲਦਾ ਸੀ ਉਸ ਦੇ ਵਿੱਚ ਵੀ ਕਈ ਹਦਾਇਤਾਂ ਲਾ ਦਿੱਤੀਆਂ ਗਈਆਂ ਕਿ ਜੋ ਅੰਡਰ ਗ੍ਰੈਜੂਏਟ ਜਾਂ ਕਾਲਜ ਪ੍ਰੋਗਰਾਮਸ ਵਾਲੇ ਹੋਣਗੇ ਉਹਨਾਂ ਨੂੰ ਹੁਣ ਸਪਾਊਸਲ ਓਪਨ ਵਰਕ ਪਰਮਿਟ ਨਹੀਂ ਮਿਲਣਗੇ। ਅਤੇ ਇਸੇ ਦੇ ਬਾਰੇ 19 ਮਾਰਚ ਨੂੰ ਦੱਸਿਆ ਗਿਆ ਕਿ ਜੋ ਪਾਰਟਨਰ ਅਤੇ ਸਪਾਊਸਿਸ ਨੇ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਜਿਹੜੇ ਕਿ ਐਲੀਜੀਬਲ ਹੋਣਗੇ ਸਪਾਊਸਲ ਓਪਨ ਵਰਕ ਪਰਮਿਟ ਦੇ ਲਈ ਅਤੇ ਉਹ ਸਪੋਂਸਰ ਕਰ ਸਕਣਗੇ, ਉਹ ਸਿਰਫ ਮਾਸਟਰ ਡਿਗਰੀ ਵਾਲੇ ਜਾਂ ਫਿਰ ਡਾਕਟਰਲ ਡਿਗਰੀ ਪ੍ਰੋਗਰਾਮ ਵਾਲੇ ਹੋਣਗੇ ਜੋ ਯੂਨੀਵਰਸਿਟੀ ਜਾਂ ਪੋਲੀਟੈਕਨਿਕ ਇੰਸਟੀਟਿਊਸ਼ਨ ਦੇ ਵਿੱਚ ਕੈਨੇਡਾ 'ਚ ਪੜ੍ਹਾਈ ਕਰ ਰਹੇ ਹੋਣ। ਜਿਸ ਦੇ ਲਈ ਕਈਆਂ ਨੂੰ ਜੋ ਛੋਟ ਹੈ ਕਿ ਜਿਨ੍ਹਾਂ ਦੇ ਸਪਾਊਸ ਜਾਂ ਪਾਰਟਨਰ ਓਪਨ ਵਰਕ ਪਰਮਿਟ ਦੇ ਉੱਤੇ ਹਜੇ ਵੀ ਆ ਸਕਦੇ ਨੇ ਅੰਡਰ ਗ੍ਰੈਜੂਏਟ ਸਟੂਡੈਂਟਸ ਦੇ, ਉਹ ਨੇ ਕਿ ਜੋ ਸਪਾਊਸ ਅੰਡਰ ਗ੍ਰੈਜੂਏਟ ਸਟੂਡੈਂਟਸ ਦੇ ਜੋ ਪ੍ਰੋਫੈਸ਼ਨਲ ਡਿਗਰੀ ਪ੍ਰੋਗਰਾਮਸ ਦੇ ਵਿੱਚ ਪੜ੍ਹ ਰਹੇ ਹੋਣ ਯੂਨੀਵਰਸਿਟੀਜ਼ ਦੇ ਵਿੱਚ, ਜਿਸ ਸੰਬੰਧੀ ਦੱਸਿਆ ਗਿਆ ਕਿ ਜੇਕਰ ਕੋਈ ਡਾਕਟਰਲ ਆਫ ਡੈਂਟਲ ਸਰਜਰੀ ਯਾਨੀ ਕਿ DDS ਜਾਂ DMD ਕਰ ਰਿਹਾ ਹੋਵੇ, ਬੈਚਲਰ ਆਫ ਲਾਅ ਔਰ ਜੂਰਿਸ ਡਾਕਟਰ ਯਾਨੀ ਕਿ LLB, JD ਜਾਂ BCL ਕਰ ਰਿਹਾ ਹੋਵੇ, ਡਾਕਟਰ ਆਫ ਮੈਡੀਸਿਨ ਯਾਨੀ ਕਿ MD ਦੀ ਪੜ੍ਹਾਈ ਕਰ ਰਿਹਾ ਹੋਵੇ, ਡਾਕਟਰ ਆਫ ਆਪਟੋਮੈਟਰੀ ਯਾਨੀ ਕਿ OD ਦੀ ਪੜ੍ਹਾਈ ਕਰ ਰਿਹਾ ਹੋਵੇ, ਫਾਰਮੈਸੀ ਯਾਨੀ ਕਿ ਫਾਰਮਡੀ, BS, BSc, BPharm ਇਹ ਪੜ੍ਹਾਈ ਕਰ ਰਿਹਾ ਹੋਵੇ, ਜਾਂ ਡਾਕਟਰ ਆਫ ਵੈਟਰਨਰੀ ਮੈਡੀਸਿਨ ਯਾਨੀ ਕਿ DVM, ਜਾਂ ਬੈਚਲਰ ਆਫ ਸਾਇੰਸ ਇਨ ਨਰਸਿੰਗ ਯਾਨੀ ਕਿ BSc N, BSN, BNSc, ਜਾਂ ਬੈਚਲਰ ਆਫ ਐਜੂਕੇਸ਼ਨ ਯਾਨੀ ਕਿ BEd, ਬੈਚਲਰ ਆਫ ਇੰਜੀਨੀਅਰਿੰਗ BInj, BBA SC, ਇਹ ਪੜ੍ਹਾਈ ਕਰ ਰਹੇ ਹੋਣ ਜਿਹੜੇ ਇੰਟਰਨੈਸ਼ਨਲ ਵਿਦਿਆਰਥੀ, ਉਹਨਾਂ ਦੇ ਜੋ ਸਪਾਊਸ ਨੇ ਉਹ ਹਜੇ ਵੀ ਐਲੀਜੀਬਲ ਹੋਣਗੇ, ਉਹਨਾਂ ਨੂੰ ਓਪਨ ਵਰਕ ਪਰਮਿਟ ਮਿਲ ਸਕਦਾ ਹੈ, ਪਰ ਜੋ ਹੋਰ ਵਿਦਿਆਰਥੀ ਨੇ ਉਹਨਾਂ ਨੂੰ ਓਪਨ ਵਰਕ ਪਰਮਿਟ ਸਪਾਊਸਲ ਨਹੀਂ ਮਿਲੇਗਾ, ਜਿਸ ਸੰਬੰਧੀ ਉਹਨਾਂ ਨੂੰ ਸਬੂਤ ਵੀ ਦੇਣਾ ਪਵੇਗਾ ਕਿ ਜਿਹੜੇ ਜਿਨ੍ਹਾਂ ਨੂੰ ਛੋਟ ਹੈ ਕਿ ਉਹ ਆਪਣੇ ਸਪਾਊਸ ਨੂੰ ਹਜੇ ਵੀ ਓਪਨ ਵਰਕ ਪਰਮਿਟ ਦੇ ਉੱਤੇ ਬੁਲਾ ਸਕਦੇ ਨੇ, ਉਹਨਾਂ ਨੂੰ ਕੁਝ ਡਾਕੂਮੈਂਟ ਦੇਣੇ ਪੈਣਗੇ ਇਮੀਗ੍ਰੇਸ਼ਨ ਵਿਭਾਗ ਨੂੰ, ਤਾਂ ਕਿ ਉਹ ਸਬੂਤ ਦੇ ਸਕਣ ਕਿ ਐਨਰੋਲਮੈਂਟ ਉਹਨਾਂ ਦੀ ਅਜਿਹੀ ਡਿਗਰੀ ਦੇ ਵਿੱਚ ਹੈਗੀ ਹੈ ਜਿਸ ਨੂੰ ਛੋਟ ਮਿਲੀ ਹੋਈ ਹੈ। ਜਿਸ ਦੇ ਲਈ ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ ਉਹ ਵੈਲਿਡ ਲੈਟਰ ਆਫ ਅਸੈਪਟੈਂਸ ਕਬੂਲ ਸਕਦੇ ਨੇ ਜੋ ਉਹਨਾਂ ਦੇ DLI 2 ਮਿਲਿਆ ਹੋਇਆ ਹੋਵੇ, ਅਤੇ ਨਾਲ ਹੀ ਪਰੂਫ ਆਫ ਐਨਰੋਲਮੈਂਟ ਲੈਟਰ ਜੋ ਕਿ ਉਹਨਾਂ ਦੇ ਸਪਾਊਸ ਦੇ ਵਾਸਤੇ ਉਹਨਾਂ ਵੱਲੋਂ ਆਪਣੀ ਟਰਾਂਸਕ੍ਰਿਪਟਸ ਦਿੱਤੀਆਂ ਜਾਣਗੀਆਂ ਕਿ ਉਹ ਪੜ੍ਹਾਈ ਕਰ ਰਹੇ ਨੇ, ਜਿਨ੍ਹਾਂ ਨੂੰ ਛੋਟ ਹੈ ਕਿ ਆਪਣੇ ਸਪਾਊਸ ਨੂੰ ਓਪਨ ਵਰਕ ਪਰਮਿਟ ਦੇ ਉੱਤੇ ਬੁਲਾ ਸਕਦੇ ਨੇ।
ਇੱਥੇ ਜ਼ਿਕਰ ਯੋਗ ਹੈ ਕਿ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਜੋ ਐਲਾਨ ਕੀਤਾ ਗਿਆ ਇੰਟਰਨੈਸ਼ਨਲ ਵਿਦਿਆਰਥੀਆਂ ਦੇ ਉੱਤੇ ਹਦਾਇਤਾਂ ਲਾ ਦਿੱਤੀ ਗਈ ਹੈ ਕਿ ਜੋ ਕਈ ਇੰਟਰਨੈਸ਼ਨਲ ਵਿਦਿਆਰਥੀ ਇਸ ਸਮੇਂ ਆਪਣੇ ਹੁਣ ਪਤੀ ਜਾਂ ਪਤਨੀ ਨੂੰ ਓਪਨ ਵਰਕ ਪਰਮਿਟ ਦੇ ਉੱਤੇ ਨਹੀਂ ਬੁਲਾ ਸਕਦੇ ਪਰ ਹਜੇ ਵੀ ਉਹ ਵਿਜ਼ਿਟਰ ਵੀਜ਼ਾ ਜ਼ਰੂਰ ਅਪਲਾਈ ਕਰ ਸਕਦੇ ਨੇ ਜੇਕਰ ਉਹਨਾਂ ਨੂੰ ਮਿਲਣਾ ਚਾਹੁਣ।